ओ बंद कर दे, ओ बंद कर दे, ओ बंदा तेरा बीमार है, तेनू गाने की अग लगी है। सुता रे सुता रे, मजा नींद आई सी, तेनू गाने की अग लग गई है, चैन ना ले नहीं। ਜਵਾਨੀ ਯਾਦ ਆ ਰਹੀ ਹੈ ਇਹਨੂੰ।
ना तेनू शर्म नहीं आती तीन बच्चों का प्यो हो के कहो जी गल कर रहे यार बस एक बारी सिर्फ एक बारी एक बारी ठीक कर दे और फिर मैं इस बुड्ढी नूं ऐसा ठीक करांगा कि याद रखेगी जिंदगी साफ की इस बुड्ढी ने अम्मा सलाम वालेकुम वालेकुम सलाम पुत्र आ गया पानी ला के पुत्र बत्ती बनाने वाले बिजली आपके घर लै जाते ने तू मीटर नू गेड़ा मार लेना सी अम्मा तेल भी खत्म होया मीटर चो कोई यार नहीं इस हुकूमत का की करे बंदा ओ वाह जी वाह ओ पुत्र आया है ते लता कुटन लग गई है ओ बड़े फफे कुटन है भाई तुहाडी मां ਇਹਨੇ ਤੇਰੀ ਬੁੱਢੀ ਨੂੰ ਵੀ ਪੇਕੇ ਕਰ ਦਿੱਤਾ ਸੀ
जवाब कोई नहीं कोई जवाब नहीं डॉक्टर को जाते हो एनिया फीसा देंगे इलाज करते हैं जी आपको क्या मसला है बेचारा मरीज डॉक्टर साहब डॉक्टर साहब मेरिया लत्त मेरिया बाबा बड़िया दुख दिया ने होर कोई मसला डॉक्टर साहब मैं तो बुखार ना ही कमला होया पिया वा मेरा सिर पागता पिया ये ले ये दवाई लिखी है जाके आप भाई से दवाई ले ले भाई से मतलब मेरे क्लिनिक के अंदर से तो मरीज बेचारा रकमा वेच के ठीक हो जाता है घर का लेला बेच के घर तक कट्टा बेच के डॉक्टर दिया दवाइया पूरिया करता है लेकिन साडे वर्गे हकीम ढाडा इलाज भी करते हैं ढाडे को गल्ला भी सुनते हैं अजकल इलाज दवाइया नाल नहीं होंदे अजकल इलाज पैसे नाल होंदे ने पैसे भी मिल जाएंगे पहले दसो मेरे को कहनी बीमारी लग गई है मेरा अब ठीक हो जाएगा ना ओ काका जिनी तेरी उम्र है ना ओना मेरा तजुर्बा है मैं ते आंदे नाल ही वेख लिया सी की बीमारी है केड़ी बीमारी है होर वेख लेंदे अच्छा तू इंज कर ले एक चमचा ते एक पानी दा गिलास ले आ बीमारियां लोगों लग गई पुत्र
ਜਦੋਂ ਮੈਂ ਆਪਣੇ ਅੱਪਾ ਜੀ ਨੂੰ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਲੈ ਕੇ ਗਿਆ ਤੇ ਦੂਜੇ ਹਸਪਤਾਲ ਤੋਂ ਤੀਜੇ ਹਸਪਤਾਲ ਲੈ ਕੇ ਗਿਆ ਨਾ ਹੀ ਕਿਸੇ ਨੇ ਬਿਮਾਰੀ ਦੱਸੀ ਤੇ ਨਾ ਹੀ ਕਿਸੇ ਨੇ ਇਲਾਜ ਦੱਸਿਆ ਪੁੱਤਰ ਇਹ ਬਿਮਾਰੀ ਲੱਗਦੀ ਨਹੀਂ ਇਹ ਲਾਈਆਂ ਜਾਂਦੀਆਂ ਨੇ ਹਰ ਬਿਮਾਰੀ ਵਿੱਚ ਕਿਸੇ ਨਾ ਕਿਸੇ ਦਾ ਫਾਇਦਾ ਲੁਕਿਆ ਹੈ ਇੱਥੇ ਬਿਮਾਰੀਆਂ ਦਾ ਕਾਰੋਬਾਰ ਕਿਆ ਹੁੰਦਾ ਹੈ ਡਾਕਟਰ ਦਵਾਈਆਂ ਵਾਲੇ ਦਵਾਈਆਂ ਦੀ ਫੈਕਟਰੀਆਂ ਵਾਲੇ ਜਿਹੜੀ ਫੈਕਟਰੀ ਬਣਾਉਣ ਦੀ ਇਜਾਜ਼ਤ ਦਿੰਦੇ ਨੇ ਉਹਨਾਂ ਦਾ ਫਾਇਦਾ ਤੇ ਵਿਚਾਰੇ ਉਹ ਗਰੀਬ ਕੀ ਕਰਨ ਉਹਨਾਂ ਨੂੰ ਦੁੱਖਾਂ ਤੇ ਟੈਨਸ਼ਨਾਂ ਉਹਨਾਂ ਦੀਆਂ ਜਾਨ ਨਹੀਂ ਜਾਂਦੀਆਂ ਤੇ ਇੱਥੇ ਇਸ ਦੁਨੀਆਂ ਵਿੱਚ ਬਿਮਾਰੀ ਤੋਂ ਲੈ ਕੇ ਮੌਤ ਤੇ ਮੌਤ ਤੋਂ ਲੈ ਕੇ ਇਨਸਾਨ ਤੇ ਮੁਰਦਾ ਜਿਸਮ ਦੇ ਹਿੱਸਿਆਂ ਦਾ ਵੀ ਕਾਰੋਬਾਰ ਕਿਆ ਹੁੰਦਾ ਹੈ ਉਹ ਪੁੱਤਰ ਉਹ ਬਿਮਾਰੀ ਕਾਰੋਬਾਰ ਕਾਰੋਬਾਰ ਹੀ ਬਿਮਾਰੀ ਹੈ ਤੂੰ ਤੇ ਬਹੁਤ ਬਹਾਦੁਰ ਆਦਮੀ ਸੀ ਬਈ ਹਲੋ ਕੀ ਸਾਹਿਬ ਲਾਲਾ ਅੱਜ ਸਾਡੇ ਸਕੂਲ ਵਿੱਚ ਇੱਕ ਟੀਮ ਆਈ ਸੀ ਜਿਹਦੀ ਵਜ੍ਹਾ ਨਾਲ ਮੈਨੂੰ ਦੇਰ ਹੋ ਗਈ
ਅੰਮਾ ਉਹਨਾਂ ਨੇ ਸਾਨੂੰ ਬੜੀਆਂ ਚੰਗੀਆਂ ਗੱਲਾਂ ਦੱਸੀਆਂ ਨੇ ਤੇ ਨਾ ਉਹ ਕਿਹੜਾ ਤੁਹਾਨੂੰ ਨਾ ਤਕਮਾ ਦੇ ਦੇਣਾ ਸੀ ਘਰ ਤੇਰਾ ਪਿਓ ਬਖਾਨ ਨੂੰ ਕਮਰਾ ਹੋ ਗਿਆ ਤੂੰ ਸਕੂਲ ਵਿੱਚ ਗੱਲਾਂ ਸੁਣਦਾ ਰਿਹਾ ਵੇ ਕਿਉਂ ਆਉਂਦੇ ਖੇੜੇ ਪੈ ਗਏ ਹੁੰਦੇ ਹੀ ਵੇ ਪੁੱਤਰ ਵੇ ਦੱਸ ਵੀ ਉਹਨਾਂ ਕਿਹੜੀਆਂ ਕੰਮ ਦੀਆਂ ਗੱਲਾਂ ਦੱਸੀਆਂ ਨੇ ਅੰਮਾ ਮੈਂ ਦੱਸਣਾ ਵਾ ਪਹਿਲੇ ਇਹ ਦੱਸ ਸੱਭੇ ਦਾ ਬਖਾਨ ਲੱਗਿਆ ਕਿ ਨਹੀਂ ਵੇ ਪੁੱਤਰ ਵੇ ਬਖਾਨ ਕੀ ਕਰ ਬਦਲਣਾ ਸਹੀ ਇਹ ਕਿ ਅੱਗੇ ਨਾਲ ਵੀ ਵਿਗੜ ਗਈ ਘੰਟਾ ਹੋ ਗਿਆ ਕੰਮੀ ਜਾ ਰਿਹਾ ਹੈ ਹੱਡ ਪੈਰ ਟੁੱਟ ਰਹੇ ਨੇ ਤੇ ਜਿਸਮ ਤੇ ਲਾਲ ਨਿਸ਼ਾਨ ਵੀ ਭਰ ਰਹੇ ਨੇ ਲਾਲ ਨਿਸ਼ਾਨ ਆਹੋ ਪੁੱਤਰ ਲਾਲ ਨਿਸ਼ਾਨ ਬੁਖਾਰ ਮੇਰੀ ਜਾਨ ਦੀ ਦੁਸ਼ਮਣ ਹੈ ਪੁੱਤਰ ਮੈਨੂੰ ਬਚਾਲੋ ਇਸ ਔਰਤ ਤੋਂ ਪ੍ਰੋਫੈਸਰ ਸਾਹਿਬ ਦੱਸ ਰਹੇ ਸੀ ਕਿ ਡੇਂਗਾ ਬੁਖਾਰ ਇੱਕ ਖਾਸ ਮੱਛਰ ਦੇ ਵੱਡਣ ਨਾਲ ਹੁੰਦਾ ਹੈ ਘਰ ਵਿੱਚ ਕਿਧਰੇ ਕੋਈ ਕੂੜ ਕਬਾੜ ਨਾ ਜਮਾ ਆਉਂਦੇ ਹੋ ਜੇ ਕਿਧਰੇ ਪੁਰਾਣੀਆਂ ਚੀਜ਼ਾਂ ਸੁੱਟ ਦੇ ਪਰ ਇਹਨੂੰ ਇਹਨੂੰ ਤੇ ਪੁਰਾਣੀਆਂ ਚੀਜ਼ਾਂ ਸਾਂਭਣ ਦਾ ਹੀ ਚਾਹ ਪਤਾ ਨੀ ਕੀ ਬਣੇਗਾ ਨਾਲੇ ਪ੍ਰੋਫੈਸਰ ਸਾਹਿਬ ਦੱਸ ਰਹੇ ਸੀ ਕਿ ਇਸ ਬਿਮਾਰੀ ਦੀਆਂ ਲਾਮਤਾਂ ਨੇ ਕਿ ਜਿਸਮ ਟੁੱਟਣ ਲੱਗ ਪੈਂਦਾ ਹੈ ਉਲਟੀਆਂ ਵੀ ਆਉਂਦੀਆਂ ਨੇ ਤੇ ਪੂਰੇ ਜਿਸਮ ਦੇ ਉੱਤੇ ਨਾ ਲਾਲ ਨਿਸ਼ਾਨ ਬਣ ਜਾਂਦੇ ਨੇ ਤੇ ਅੰਮਾ ਬੁਖਾਰ ਵੀ ਬੜਾ ਤੇਜ਼ ਹੋ ਜਾਂਦਾ ਹੈ ਤੇ ਪੁੱਤਰ ਮੈਂ ਐਵੇਂ ਸਮਝਦੀ ਰਹੀ ਤੇਰੇ ਪਿਓ ਨੂੰ ਲਾਕੜਾ ਕਾਕੜਾ ਨਿਕਲ ਰਿਹਾ ਹੈ ਲੈ ਓ ਪੁੱਤਰ ਸਵੇਰ ਤਾਂ ਇਹਨੇ ਮੈਨੂੰ ਚਾਦਰ 'ਚ ਬਣਿਆ ਦੇ ਮੇਰਾ ਕੁਝ ਕਰ ਲਓ ਮੇਰਾ ਕੋਈ ਇਲਾਜ ਕਰਾ ਲਓ ਨਹੀਂ ਤੇ ਤੁਹਾਡੇ ਪਿਓ ਨੇ ਕੋਈ ਨਹੀਂ ਜੇ ਬਚਣਾ ਉਹਨਾਂ ਨੇ ਕਿਹਾ ਹੈ ਕਿ ਇਸ ਬੁਖਾਰ ਦੇ ਵਿੱਚੋਂ ਨਾ ਬੋਤੇ ਤੋਂ ਬੋਤਾ ਆਰਾਮ ਕਰੋ ਨਾਲੇ ਨਿੰਬੂ ਵਾਲਾ ਪਾਣੀ ਤੇ ਸੇਬ ਦਾ ਜੂਸ ਬੋਤੇ ਤੋਂ ਬੋਤਾ ਪੀਓ ਬੁਖਾਰ ਬੋਤਾ ਤੇਜ਼ ਹੋਏ ਤੇ ਡਾਕਟਰ ਨੂੰ ਮਿਲ ਕੇ ਖੂਨ ਟੈਸਟ ਕਰਾਓ ਤਾਂ ਕਿ ਪਤਾ ਚੱਲੇ ਕਿ ਡੇਂਗਾ ਬੁਖਾਰ ਹੱਥੋਂ ਤੇ ਨਹੀਂ ਲੰਘ ਗਿਆ ਤੂੰ ਆਰਾਮ ਆਰਾਮ ਦੀ ਗੱਲ ਕਰ ਰਿਹਾ ਅੱਬਾ ਤੇ ਅੰਮੀ ਤੇ ਸਵੇਰ ਦੇ ਤੇ ਖਿੱਦੂ ਖੁੱਡੀ ਖੇਡਦੇ ਪਏ ਨੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਤੇ ਨਾਲੇ ਅੰਮਾ ਉਹ ਅੰਮਾ ਮੇਰੀ ਵੀ ਸੁਣ ਲੈ ਕੀ ਏ ਬੁਖਾਰ ਬੋਤਾ ਤੇਜ਼ ਹੋਏ ਤੇ ਨੱਕ ਤੇ ਕੰਨਾਂ ਵਿੱਚੋਂ ਲਹੂ ਵੀ ਨਿਕਲਣ ਲੱਗ ਪੈਂਦਾ ਨੱਕ ਤੇ ਕੰਨਾਂ ਵਿੱਚੋਂ ਲਹੂ ਵੇ ਪਿੱਛੇ ਹਟੋ ਵੇ ਪਿੱਛੇ ਹਟੋ ਉਪਰੋਂ ਹੋ ਜਾ ਉਪਰੋਂ ਹੋ ਜਾ ਕੀ ਕਰ ਰਹੀ ਭਈ ਇਹ ਕਰ ਵੇਦੀ ਪਈਆਂ ਖੂਨ ਨਹੀਂ ਟਿਕਣ ਨਿਕਲਿਆ ਕਿਉਂ ਨਹੀਂ ਛੁਰੀ ਮਾਰ ਕੇ ਕੱਟ ਦੇ ਓਏ ਅੰਮਾ ਤੂੰ ਤੇ ਆਪਣੇ ਦੇ ਪਿੱਛੇ ਪਈ ਹੋਈ ਹੈ ਪਤਾ ਨਹੀਂ ਕੀ ਕਰ ਰਹੀ ਹਾਂ ਬਚਾ ਲੋ ਮੈਨੂੰ ਇਸ ਤੋਂ ਇਸ ਆਲਮ ਤੋਂ ਬਚਾ ਲੋ ਦਵਾਈ ਲਾ ਲਿਆ ਕਰੋ ਤਾਂ ਕਿ ਮੱਛਰ ਤੁਹਾਨੂੰ ਨਾ ਡੰਗੇ ਜਾਂ ਫਿਰ ਨਾ ਪੂਰੇ ਘਰ ਵਿੱਚ ਧੂਣੀ ਦੇ ਲਿਆ ਕਰੋ ਤੇ ਅੱਜ ਮੱਛਰਦਾਨੀ ਕੱਢ ਲੈ ਅੱਬਾ ਮੱਛਰਦਾਨੀ ਦੇ ਵਿੱਚ ਸੋਏਗਾ ਮੇਰਾ ਸਾਹ ਘੁੱਟਿਆ ਜਾਏਗਾ ਮੱਛਰ ਬੈਠਾ ਸੀ ਨਵਾਂ ਬਹਾਨਾ ਲੱਭਣਾ ਪੈ ਗਿਆ
झूठ बोलनी मच्छर अम्मा मच्छर नहीं है कीड़ा है अक्खा ही कोल्ड आउट है मैं ते आखदा वा सारे घर की सफाई करनी है पुत्र मैं तेरे भांडे भी बखरे कर दिते जे ओ अम्मा बुखार है जी नहीं फैलदा सब तो पहले आप घर की सफाई तो करिए मेनू लगता इन्हें नहीं बचना हूं आप सारिया गल्ला ना अपने महल्ले भी लोग दसनिया ने लोग इस बहार तो बच सकन प्रोफेसर साहब दस रहे सी के है कि नाम इंसाना वास्ते बड़ी वड्डी नेकी है ते तुसी आ सारी आ गल्ला ना लोकां दे विच दसो ओ पुत्तर ओ मैं ठीक हो लवां फिर मैं भी तुहाडे नाल दसांगा सारीआं गल्लां पर हुण मैनूं शहर लै चलो और नाले अपनी मां नूं समझा दो ओ मेरे नाल ना लड़िया करे ना लड़िया करे मैं तेरे नाल कदों लड़नी आं मैं ते कहनी आं तू छेती नाल ठीक हो जा कितले तेरी वजह तो आ डिंगा बुखार सानू भी ना चढ़ जाए ए पुत्तर मेरा कुछ कर लो ओबा कुछ नहीं हुंदा तेरे शीर ने ठीका कोई गल कर लिया थी के ए मच्छर अमेरिका ने पाकिस्तान कर लिया ए सच है ओ लाला ए बीमारी बड़ी पुरानी है ते कई मुल्कां विच ते पहले दी है हूं पिछले कई साल तो इतने भी वध गई है हूं बस असि लोग बारे दस के तेन कंट्रोल कर सकने ओ पुत्र ओ जिने मुंह वालिया गल्ला ओ जे पहले मरण तो बाद कंट्रोल किया ओ ते फिर की फायदा ओ पुत्र ओ मेनू शहर ले चलो ओ मेनू डॉक्टर को ले चलो ओए मेरे तुहाडे प्यो ने नहीं जे बचना अब्बा कुछ नहीं हुंदा बरकते चोरिया करो सेब का जूस भी बना ले नाले मच्छरदानी भी कट ली बुढ़ी का सहारा होंदा जे नजीर नू कुछ हो गया ते मैं कली नहीं वे अल्लाह सुनिया ना ना वे नजीर नू कुछ ना होवे नजीर नू कुछ ना होवे पुत्र की आंदा जी डॉक्टर तुहाडा प्यो ठीक ते हो जावेगा ना आहो अम्मा पहला ते अब्बा ओ कहंदा सी के तू हल्ला पे ना लड़ जाना कर ओ कुछ नहीं हुंदा टेस्ट करा ले ना ते अब्बे नु और बिल्कुल ठीक हो जाएगा अब्बा ले जा ते नाल घर दी सफाई करो आहो ओ शुक्र है डॉक्टर दा ओ जिने दवाई दीती ऐसो पता चलदा है ਜਦੋਂ ਅਸੀਂ ਇਕੱਠੇ ਹੋ ਕੇ ਕਿਸੇ ਚੀਜ਼ ਨਾਲ ਲੜੀਏ ਉਹ ਉਹਨੂੰ ਅਸੀਂ ਹਰਾ ਸਕਨੇ ਆ ਐਸੇ ਤਰ੍ਹਾਂ ਉਹ ਜੇ ਅਸੀਂ ਆਪਣੇ ਮੁਲਕ ਨੂੰ ਜਿਹੜੀਆਂ ਬਿਮਾਰੀਆਂ ਲੱਗੀਆਂ ਨੇ ਉਹ ਕਰਪਸ਼ਨ ਉਹਨਾਂ ਨੂੰ ਉਹਨਾਂ ਦੇ ਖਿਲਾਫ ਵੀ ਜੇ ਇਕੱਠੇ ਹੋ ਜਾਈਏ ਤੇ ਅਸੀਂ ਉਹਨਾਂ ਨੂੰ ਖਤਮ ਕਰ ਸਕਨੇ ਆ ਤੇ ਪੁੱਤਰ ਹੁਣ
ਸਫਾਈ ਕਰ ਲੋ ਡੰਗਾ ਭੁੱਖਾ ਨਾ ਆਏ ਨੀ ਤੇ ਨਾ ਆਏ ਤਰਾ ਮਛੱਲਾ ਵੇ ਡੰਗ ਮਛੱਲਾ ਵੇ ਡੰਗ ਸਫਾਈ ਕਰ।